ਵੈਲਕਮ ਟੂ ਦੀਪ ਕਾਰ ਕੇਅਰ। ਇੱਕ ਸਾਡੇ ਕੋਲ ਭਾਜੀ ਮਹਿੰਦਰਾ ਜੀਤੋ ਆਈ ਹੈ ਨਵੀਂ, ਤੇ ਉਹਦੇ ਵਿੱਚ ਇੱਕ ਨਵੀਂ ਪ੍ਰੋਬਲਮ ਆਈ ਆ ਲਿਖਦੀ ਹੈ ਜੀ ਇਨਕਰੈਕਟ ਡੈਫ ਨੋ ਸਟਾਰਟ ਟੂ 65 ਕਿਲੋਮੀਟਰ। ਅਸੀਂ ਹੁਣ ਇਸ ਪ੍ਰੋਬਲਮ ਨੂੰ ਦੇਖਣਾ ਕੀ ਪ੍ਰੋਬਲਮ ਹੈ ਜਾਂ ਕੀ ਗੱਲਬਾਤ ਹੈ, ਜਾਂ ਸਕੈਨ ਕਰਕੇ ਦੇਖਦੇ ਹਾਂ ਪਹਿਲਾਂ ਇਹਨੂੰ ਕੀ ਚੱਕਰ ਹੈ ਇਹਦੇ ਵਿੱਚ। मैं बहुती वीडियो भाजी लंबी नहीं करनी चाहता कि कस्टमर मेरा जो मेरे मिस्त्री भरा आ वो देखण वे वीडियो देख के अपना काम स्टार्ट करना। हुण देखते हैं किहड़े किहड़े कोड आउंदे आ। P2BA 700 value of remaining SCR distance within the info range। और दूजा आया जी ये P2BA 768 value of remaining SCR distance within warning stage 1। और तीजा साडा कोड आ P2BA D00 पॉजिटिव मोनीटरिंग ऑफ SCR ਦੇ ਰਿਲੇਟਡ ਸਾਰੇ ਕੋਡ ਆ ਜੀ ਇਹ। ਬਾਕੀ ਹੁਣ ਅਸੀਂ ਚੈੱਕ ਕਰਦੇ ਹਾਂ, ਚੈੱਕ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ ਜੀ ਹੁਣ ਅੱਗੇ ਕੀ ਸਾਡਾ ਪ੍ਰੋਸੀਜਰ ਆ। ਹੁਣ ਅਸੀਂ ਨਾ ਸਾਰਾ ਡੈਫ ਜਿਹੜਾ ਆ ਕੱਢ ਲੈਣਾ ਵਿੱਚੋਂ, ਕੱਢ ਕੇ ਅਸੀਂ ਨਵੇਂ ਸਿਰੋਂ 5 ਲੀਟਰ ਡੈਫ ਨਵਾਂ ਪਾਉਣਾ ਆ, ਔਰ ਕੰਪਨੀ ਦਾ ਪਾਉਣਾ ਆ। ਸਾਡੇ ਕੋਲ ਕੁਆਲਿਟੀ ਸੈਂਸਰ ਇਹਦੀ ਡੈਪ ਦੀ ਕੁਆਲਿਟੀ ਚੈੱਕ ਕਰਨ ਵਾਸਤੇ ਦਾ ਕੋਈ ਸਿਸਟਮ ਨਹੀਂ ਆ। ਅਸੀਂ ਇਸੇ ਕਰਕੇ ਨਵਾਂ 5 ਲੀਟਰ ਅਸੀਂ ਲੈ ਕੇ ਤੇ ਨਵਾਂ ਡੈਪ ਪਾ ਕੇ ਦੇਖ ਕੇ ਇਹਨੂੰ ਦੁਬਾਰਾ ਰੀਸੈਟ ਕਰਕੇ ਤਾਂ ਫਿਰ ਅਸੀਂ ਦੇਖਦੇ ਹਾਂ ਕਿ ਕੀ ਸਾਨੂੰ ਕੀ ਰਿਸਪੌਂਸ ਮਿਲਦਾ ਇਹਦਾ। ਅਸੀਂ ਹੁਣ ਨਵਾਂ ਡੈਪ ਵਿੱਚ ਫਿਲ ਕੀਤਾ ਆ ਫਿਲਟਰਨ ਕੰਪਨੀ ਦਾ। ਨਾਲ ਇੱਕ ਹੋਰ ਖਿਆਲ ਰੱਖਣਾ ਮੇਰੇ ਭਰਾਵਾਂ ਨੇ ਕਿ ਇਹਨੂੰ ਕਿਸੇ ਲੋਹੇ ਦੀ ਚੀਜ਼ ਦੇ ਨਾਲ ਨਹੀਂ ਪਾਉਣਾ, ਪਲਾਸਟਿਕ ਦੇ ਨਾਲ ਹੀ ਪਾਉਣਾ ਇਹਨੂੰ। ਨਵਾਂ ਡੈਪ ਪਾ ਕੇ ਇਹਦੇ ਵਿੱਚ ਤਾਂ ਅਸੀਂ ਹੁਣ ਇਹਦੇ ਜਿੰਨੇ ਵੀ ਕੰਪੋਨੈਂਟ ਆ ਦੁਬਾਰਾ ਰੀਸੈਟ ਕਰ ਦੇਣਾ ਅਸੀਂ। ਠੀਕ ਹੈ ਜੀ। DEF level reset। replace भी SCR। ठीक है जी। एग्जिट। सब तो पहले असी हुण आ डोजिंग मॉड्यूल लगे खोलना, क्योंकि ये जिदा देखो ना, देखो वाइट कलर का इतना कार्बन जहा आ गया बिचों। अब मैनू लगता साडा डोजिंग मॉड्यूल एक बिचों ब्लॉक हो चुका है। आ खोल के असी देखते हैं, देख के फिर देखते हैं की प्रॉब्लम है इनू। डोजिंग मॉड्यूल थोड़ा जिहा गर्म होने के करके ना निकलने दे विच दिक्कत आ, बाहर आने दे विच दिक्कत है। तो मॉड्यूल के मोहरे तो सही लगता। तो उधरों एग्जॉस्ट चेक करते हैं।
ਥੋੜਾ ਜਿਹਾ ਨਾ ਇਹਦਾ ਕਾਰਬਨ ਆਉਣ ਦੀ ਵਜ੍ਹਾ ਨਾਲ ਅਸੀਂ ਇਹਨੂੰ ਸਾਫ਼ ਕਰ ਰਹੇ ਇਹਨੂੰ। ਇਹ ਪਾਣੀ ਗਰਮ ਆ ਇਹ। ਆਪਾਂ ਚੈੱਕ ਕਰਨਾ ਸੀਗਾ ਸਾਡਾ ਮੋਡਿਊਲ ਕੰਮ ਕਰਦਾ। ਦੇਖੋ ਜੀ, ਆ ਦੇਖੋ ਆ ਡੋਜ਼ਰ ਸਾਡਾ ਪੂਰਾ ਕੰਮ ਕਰਦਾ ਪਿਆ। ਇਹਨੂੰ ਸਾਫ਼ ਕੀਤਾ ਸੀ। ਹੁਣ ਸਾਫ਼ ਕਰਨ ਤੋਂ ਬਾਅਦ ਤੇ ਅਸੀਂ ਉਹਨੂੰ ਚੈੱਕ ਕੀਤਾ ਤੇ ਸਪਰੇਅ ਕਰਦਾ ਪਿਆ ਆ। ਕਈ ਵਾਰ ਸਪਰੇਅ ਕਰਨ ਦੀ ਨਾ ਵਜ੍ਹਾ ਨਾ ਸਪਰੇਅ ਕਰਦਾ ਹੋਵੇ ਤੇ ਕਦੇ ਇਦਾਂ ਦੀ ਪ੍ਰੋਬਲਮ ਆਉਂਦੀ ਹੈ। ਆਪਾਂ ਗੱਡੀ ਹੁਣ ਫਿਰ ਰੀਜਨਰੇਸ਼ਨ ਤੇ ਲਾਈ ਆ। ਲਾ ਕੇ ਤਾਂ ਦੇਖਦੇ ਆ ਹੁਣ ਵੀ ਆ ਸਾਡਾ ਲੈ ਕੇ ਆਉਣਾ ਜਿਹੜਾ ਇਹ ਟਰੈਵਲ ਹੈ ਕਲੀਅਰ ਹੁੰਦੀ ਜਾਂ ਨਹੀਂ ਹੁੰਦੀ, ਕਿੱਦਾਂ ਹੁੰਦੀ ਹੈ। ਆਪਾਂ ਹੁਣ ਰੀਜਨਰੇਸ਼ਨ ਤੇ ਲਾਈ ਹੈ ਗੱਡੀ। ਆਹ ਦੇਖ ਲਓ ਜੀ, ਸਾਡੀ ਜਿਹੜੀ ਗੱਡੀ ਆ ਘੱਟੋ ਘੱਟ ਵੀ 80-90 ਕਿਲੋਮੀਟਰ ਚੱਲ ਚੁੱਕੀ ਆ ਰੀਜਨਰੇਸ਼ਨ ਤੋਂ ਬਾਅਦ। ਆ ਹੁਣ ਸਾਡੀ ਡਿਸਪਲੇ ਵੀ ਸਾਨੂੰ ਓਕੇ ਦੱਸਦੀ ਆ। ਪਹਿਲਾਂ ਅਸੀਂ ਡੈਫ ਚੇਂਜ ਕੀਤਾ ਸੀ। ਡੈਫ ਚੇਂਜ ਕਰਨ ਤੋਂ ਬਾਅਦ ਅਸੀਂ ਡੋਜ਼ਰ ਸਾਫ਼ ਕੀਤਾ। ਡੋਜ਼ਰ ਸਾਫ਼ ਕਰਨ ਤੋਂ ਰੀਜਨਰੇਸ਼ਨ ਕੀਤੀ। ਰੀਜਨਰੇਸ਼ਨ ਕਰਨ ਤੋਂ ਬਾਅਦ ਅਸੀਂ ਇਹਨੂੰ 80-90 ਕਿਲੋਮੀਟਰ ਇਹਨੂੰ ਲਗਭਗ ਚਲਾ ਚੁੱਕੇ ਆ। ਇਹਨੂੰ ਮਤਲਬ ਕਸਟਮਰ ਚਲਾ ਕੇ ਆਇਆ। ਉਸ ਤੋਂ ਬਾਅਦ ਜਿਹੜਾ ਇਨਕਰੈਕਟ ਡੈਫ ਲਿਖਦੀ ਸੀ ਉਹ ਫੇਰ ਕਲੀਅਰ ਹੋਇਆ ਜੀ। ਇਸ ਦੇ ਵਿੱਚ ਕਸਟਮਰ ਨੂੰ ਥੋੜ੍ਹਾ ਜਿਹਾ ਪੇਸ਼ੈਂਸ ਰੱਖਣਾ ਪੈਣਾ। ਜਦੋਂ ਵੀ ਇਦਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਇਹ ਆਰਾਮ ਨਾਲ ਪ੍ਰੋਬਲਮਾਂ ਸੋਲਵ ਹੁੰਦੀਆਂ। ਇੱਕਦਮ ਨਹੀਂ ਵੀ ਦੂਜਾ ਵੀ ਕਲੀਅਰ ਕੋਡ ਕਲੀਅਰ ਕੀਤਾ ਜੀ ਲਾਈਟ ਚਲੇ ਗਈ। BS6 ਦੇ ਵਿੱਚ ਥੋੜ੍ਹਾ ਜਿਹਾ ਵੱਖਰਾ ਆ। ਤੇ ਜਿੱਦਾਂ BS4 ਦੇ ਵਿੱਚ ਇਦਾਂ ਸੀਗਾ, ਕੋਈ ਜਦੋਂ ਚੈੱਕ ਲਾਈਟ ਆਉਂਦੀ ਸੀ ਸਕੈਨ ਕੀਤੀ, ਵਾਇਰਿੰਗ ਇਸ਼ੂ ਜਾਂ ਸੈਂਸਰ ਇਸ਼ੂ ਕਲੀਅਰ ਕੀਤਾ ਤੇ ਲਾਈਟ ਚਲੀ ਜਾਂਦੀ ਸੀ। ਇਹਦੇ ਵਿੱਚ ਥੋੜ੍ਹਾ ਜਿਹਾ ਐਗਜ਼ੌਸਟ ਨੂੰ ਲੈ ਕੇ ਥੋੜ੍ਹਾ ਜਿਹਾ ਵੱਖਰਾ ਇਸ਼ੂ ਆ। ਜਦੋਂ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇੱਕਦਮ ਨਹੀਂ ਜਾਂਦੀ। ਇਹਦੇ ਵਿੱਚ ਥੋੜ੍ਹਾ ਜਿਹਾ ਕਸਟਮਰ ਨੂੰ ਵੀ ਪੇਸ਼ੈਂਸ ਰੱਖਣਾ ਪੈਣਾ ਤੇ ਮਕੈਨਿਕ ਨੂੰ ਵੀ ਆਰਾਮ ਨਾਲ ਹੀ ਕੰਮ ਕਰਨਾ ਪੈਂਦਾ ਇਹਦੇ ਵਿੱਚ। ਤਾਂ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਵੀਂ ਤੋਂ ਨਵੀਂ ਵੀਡੀਓ ਆਉਣ ਲਈ ਅਗਲੀ ਵਾਰ ਨੂੰ ਤੁਹਾਡਾ ਨਵਾਂ ਅਪਡੇਟ ਦੇਵਾਂਗੇ। ਹਰ ਵੀਡੀਓ BS6 ਦੇ ਨਾਲ ਹੀ ਰਿਲੇਟਡ ਹੋਊਗੀ। ਥੈਂਕ ਯੂ ਸੋ ਮਚ।